सतनाम श्री वाहेगुरु जी, वाहेगुरु सतनाम श्री वाहेगुरु जी ओम अरदास प्रथम कपि समृति नानक रामदास सहाय अर्ज हर को बिना सिमरव श्री हर राय श्री हर कृष्ण त्याजे शब्द जाए तेग बहादुर सिमरिए करुण दावत है सब चाहिए सहाय दसवें पातशाह साहब श्री गुरु गोबिंद सिंह महाराज सब थे जी हिंसा दसम पातशाह गुरु ग्रंथ साहब जी के पाठ दर्शन दारा का ध्यान धरती वाहेगुरु धन धन श्री गुरु ग्रंथ साहब धन गुरु नानक देव महाराज जी बाबा भाई साई सिंह बाबा सिरा सिंह जी लख खुशियां पातशाहियां जे सतगुर नजर करते मैं बता नारा पिए दर करते प्रेमी सरदार मोहन सिंह जी तरह का पोतरा तरकबीर सिंह का चरका महाराज के पाशो प्रभदीप सिंह जी महाराज के पाशो प्रभदीप सिंह के आनंद बारे खुश मुख रखते गुरु पंजाबी के चरण पाशे ऐस पंजाबी के ग्रह के चरण पवार के महाराज जी सुखमी शादी गुरबाणी के जाप परम करवाते अरदासा बेनती करते हैं आप जी प्रकाश कर दी आग्ञा उसो बोलो माफ करनी अपने सेवक की आपे रखे अपने नाम जपावे जय जय काज कर सब की तहां तब तावे सिर को निकटी हुए दिखावे जो जो कहे ठाकर पैसे तंत काल हो जावे महाराज कृपा करनी अपने सेवक दे रंभे हुए कार्य रखने संग रखा करनी भुला तुका माफ करनिया सदा खुशियां बख्शनिया चढ़दिया कला करनिया सुखमनी साहब की गुरबाणी के पाठ रंग कर दी आग्ञा बख्शो ਸੇਈ ਪਿਆਰੇ ਮਿਲਣੇ ਜਿਹਨਾਂ ਮਿਲੇ ਆਪਣੇ ਨਾਮ ਚ ਕਰੇ ਨਾਨਕ ਨਾਮ ਜਲਦੀ ਕਲਾਬ ਤੇਰੇ ਮੁੰਡੇ ਸੋਨਿਆ ਸਾਉ ਸ੍ਰੀ ਅਕਾਲ ਵਾਹਿਗੁਰੂ ਸਾਰਾ ਨਾ ਕਰੀ ਲੱਗ ਰਹੀ ਨਾ ਲੱਗ ਚਲਾ ਦੋ ਭਾਈ ਸੰਦੀਪ ਇੱਕ ਬੋਲ ਪੈਨ ਪੇਪਰ ਦੇ ਚਲਾ ਦੋ पीछे ले भाई पीछे थोड़ी हाइट कर आईफोन
ਗੀਲ ਦਾ ਤਸ ਭਣਿਆ ਸੜਕਣ ਨਾ ਚਨਾ ਚਰਨ ਸਮਾਰੇ ਰਵਨਾਂ ਤੇ ਪ੍ਰਸਾਦ ਹੈ ਤਵਦੀ ਜੈ ਮਾ ਤਪ ਤਪ ਤੇ ਸੰਗ ਸਹਾਈ ਜੈ ਮਾ बहुत ज़्यादा ਸਰਵਤਨ ਕਰਤਾ ਨਾਮ ਸੁਪਰਤਮਾਨ ਕਰਤਾ ਰਵਤ ਬੁਧਾ
ਕਾਰਨ ਪ੍ਰਭਨ ਹਰ ਪਰਮੇਸ਼ਰ ਨੇ ਕਰਾ ਦੇ ਉਸ ਜੋ ਵੀ ਇਸ ਨੇ ਘਰ ਨੂੰ ਜੇ ਨੋ ਤੇ ਆਪਣੇ ਗੁਰੂ ਦਾ ਪ੍ਰਭਾਵ ਦੇ ਤੁਮਰੇ ਅੰਤਰ ਤੁਮ ਕੇ ਇਹ ਨਾਮ ਕਰਨ ਦੇ ਸੰਗੋ ਸਰ ਕਰਨ ਸੇ ਕਰਮ ਹਰ ਕੋ ਨਾਮ ਦੇ ਮੇ ਮਨ ਕਰਮ ਸਗਲ ਕਿਰਿਆ ਮੈਂ ਤੁਮ ਕਿਰਿਆ ਸਾਸ ਸਰ ਕਰਮ ਤੁਮ ਕਿਰਿਆ ਸਗਲ ਉਤਮ ਉਤਮ ਪ੍ਰਭਾਵ ਕਰਨ ਦੇ ਗੁਰੂ ਦਾ ਸਰਵਾਨੀ ਮੈਂ ਮਤਵਾਨੀ ਮੈਂ ਕੋ ਜੋ ਸੁਖਾਨੀ ਸਰ ਕਰਮ ਤੁਮ ਕਰਨ ਨਾਮ ਦੇ ਸਰਵ ਸਿਰ ਨਾਮ ਸੁਤ ਹੋ ਕਮ ਜੈ ਪ੍ਰਸਾਦਿਆਰ ਚੰਦਰ ਕਿਰਪਾ ਕਰ
Thank you.
ਕਰਦਾ ਭਾਈ ਤੁਮਰਾ ਹੋ ਇਧਰ ਨਾਲ ਨੂੰ ਮੇਰੇ ਪੱਤੀ ਕਰਦੇ ਜਾਣਾ ਬਰਫ ਘਟਾਉਣਾ Thank you.
ਸੰਗੀ ਦਾ ਨੰਬਰ ਹੈ ਤੇ ਉਹ ਕਿਹੜਾ ਸੰਗੀ ਭਾਈ ਦਾ
बाहर दे दे करनी होनी फिल्म Thank you.
Thank you.
अंदर का लेबल अंदर तो सामने बेटा देखो Thank you.
ਸਹੀ ਕਹਿ ਰਹੀ ਹਾਂ
साउंड क्या करना होनी you
ਭਾਜੀ ਹਾਂਜੀ ਕੱਲ ਟੋਲ ਪਾਏ ਬੰਦੇ ਸੀ ਨਾ ਕਿਸਾਨ ਨੇ ਰੁਕਿਆ ਸੀਗਾ ਉੱਥੇ ਨੂੰ ਫੜ ਲਿਆ ਦੇਖਿਆ ਰਿਹਾ ਮੈਂ ਹੀ ਬੋਟੀ ਸੀ ਨਾਲ ਇਹਦੇ ਮੈਂ ਕਿਹਾ ਵੀ ਘੁੰਮਣ ਫਿਰਨ ਗਿਆ ਸੀ ਉੱਥੇ ਸੀਗੇ ਉੱਥੇ ਤੇਰੀ ਡਿਊਟੀ ਉੱਥੇ ਹੁੰਦੀ ਹੈ ਹਾਂਜੀ ਮੈਂ ਟੋਲ ਪਲਾਜ਼ਾ ਲੱਗਾ ਬਈ ਮੈਂ ਤਾਂ ਆਦਾ ਮਿਲਣੀ ਜੀ ਅੱਛਾ ਜੀ ਕੱਲ੍ਹ ਨਾਈਟ ਵੀ ਸੀ ਮੇਰੀ ਡਬਲ ਜੀ ਮਨਾਲ ਭਾਈ ਬੋਟੀ ਆ ਜੀ ਅੰਕਲ ਨਾਲ ਹੋਇਓ ਜੀ ਆ ਜਾ ਮੈਂ
I
ਬੁੱਤਾ ਦੇਖੋ ਬਹੁਤ ਕਰ ਦਿਓ ਬਹੁਤ ਕਰ ਦਿਓ ਕਿੱਥੇ ਖੜੋ Bye.
Thank you.
ਸਾਰਿਆਂ ਦੀ ਹੁੰਦੀ ਹੈ ਨਾ ਮਨ ਦੀ, ਪਰ ਜਿਹਨਾਂ ਮਲਕਾਂ ਦੇ ਕਦਮਾਂ 'ਚ ਬੈਠੇ ਹਾਂ, ਆਓ ਥੋੜ੍ਹਾ ਇਹਨਾਂ ਦਾ ਵੀ ਜੀਵਨ ਝੱਟ ਮਾਰ ਲਈਏ ਕਿ ਇਹ ਕਿੱਦਾਂ ਦੇ ਸੀ। ਆਪਣੀਆਂ ਮਨੋ ਬਿਰਤੀਆਂ ਨੂੰ ਤੀਸਰੇ ਪਿਤਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕਦਮਾਂ ਵਿੱਚ ਲੈ ਚੱਲੀਏ। ਉਹਨਾਂ ਦੀਆਂ ਦੋ ਬੇਟੀਆਂ ਸਨ, ਬੀਬੀ ਦਾਨੀ ਜੀ ਬੜੇ ਸਨ, ਜਿਹੜੇ ਬੀਬੀ ਭਾਨੀ ਜੀ ਸਨ ਉਹ ਛੋਟੇ ਸਨ। ਜਿਹੜੇ ਵੱਡੇ ਸਨ ਬੀਬੀ ਦਾਨੀ ਜੀ, ਉਹਨਾਂ ਦੀ ਸ਼ਾਦੀ ਹੋ ਚੁੱਕੀ ਸੀ ਭਾਈ ਰਾਮਾ ਜੀ ਦੇ ਨਾਲ।
और बड़े तो माल सन महाराज के छोटिया की बीबी भानी जी ब्याहण योग हो गए है। एक दिन गुरु पिता ते उन्हां दे महल माता जी उन्हां दे कोल बैठे आ कांत विच बैठे आ। जिदा आपां अपने बच्चों बारे सोचते हाँ महाराज ने भी उस वेले महाराज जी की भी सोच बचा सी उस वेले भी एकांत विच बैठे आ दोवें आ ते गल्लां करदे आपस विच विचारां करदे आ अपनी बच्ची की शादी वास्ते छोटी दी बीबी भानी जी दी। माता जी कहने के महाराज कृपा करो आप भानी की भी शादी कर दी है ब्याहण योग हो गई है इहदे लई भी बल लभण की कोशिश करो। ते महाराज सुभाव के पुछदे आ किदां दा वर होना चाहीदा है ध्यान नाल सुनो सारे कहिंदा साहब किदां दा वर होना चाहीदा है। कहिंदे एक नौजवान जा रहा जिहदे सिर ते इक टोकरा चुकिया आ गली गली होके दंदा जांदा उह घुंगड़ियां खरीद लो ते घुंगड़ियां खरीद लो घुंगड़ियां छोले वालक ने सिर ते रखे हुए गली गली होकर दंदा जा रहा। उह 17 क साल की उम्र है उस नौजवान की जिहदा नां भाई जेठा आ। ये भाई जेठा जी कौन सन ये लाहौर के चूना मंडी च रहिंदे सी हले भी घर हैगा मरे दा उत्थे लाहौर की चूना मंडी जिन्हों पाकिस्तान कहा जाता उत्थे इन्हां दा घर सी। जदों 4-5 साल की उम्र होई पहला पिता गुजर गए फिर माता भी चढ़ाई कर गई गज के आखो सतनाम। भाई जेठा 7 साल की उम्र च अनाथ हो चुके सन। भाई जेठा जी जदों दोवें मां बाप गुजर गए फिर कोई बांह फटदा माफ करियो फिर नहीं कोई सामदा फिर नहीं कोई अपना बनाउंदा पर नानका पिंड सी ना जिहड़ी नानी सी ना दे उहदे मन विच हुण मां वर्गा ही नानी मां वर्गी हुंदी है उहदे मन च सी। जो देखा किसी कोई इहदा बाली बस नहीं बच्चे का बनता एक नूं ताला ला दिता तो उन्हां गलियां विचों भाई जेठा भी देखदा भी इत्थे मुड़ के आउणा कि नहीं आउणा बच्चे दीआं यादां हुंदीआं पैरों अपने घर दे नाल मां बाप भी दुनिया तों चले गए घर भी अज छुट्टण लगा घर नूं भी विछोड़ा पै लगा और छोटा जिहा बच्चा 7 साल की उम्र है भाई जेठे की अपनी नानी दे नाल माता ने अपनी उंगली दा ला लिया अपने सीने दे नाल ला लिया अपनी उंगली दे नाल ला के बसर के पिंड जिहड़ा अमृतसर साहिब दी धरती ते आ उहनां दे नानका पिंड सी उत्थे लै के आ गया गज के आखो सतनाम। छोटा जिहा सी अनाथ सीगा नानी दे कोल पलिया जदों थोड़ा जिहा सियाणा हो गया भाई जेठा ते माता जी ने कहना बेटा छोले वाल के देते घुंगड़ियां कहिंदे लै बेटा यही तेरा रोजगार है यही तेरा किता है जा अपना वेत पढ़ के अपना भी ढिड भर ला साडा भी ढिड भर दे गल की आखो सतनाम। उह छोटा जिहा जिहड़ा बेचा बट्टा बच्चा सी ना उहने अपने सिर ते घुंगड़ियां चुक लईआं गली गली होके देने शुरू कर दित्ते उह कोई घुंगड़ियां खरीद लाओ उह भाई कोई घुंगड़ियां खरीद लाओ। उह नौजवान 17 साल का हो चुका सी जिहड़ा कोल दी लंघण लगा ते पिता जी दी ਪੁੱਛਿਆ ਕਿੱਦਾਂ ਦਾ ਪਰ ਹੋਣਾ ਚਾਹੀਦਾ ਤੀਸਰੇ ਪਿਤਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪੁੱਛਿਆ ਸੀ ਮਾਤਾ ਜੀ ਤੋਂ ਉਹਨਾਂ ਦੇ ਮਹਿ ਸੰਕਰ ਵਾਲੇ ਤੇ ਮਾਤਾ ਜੀ ਦੀ ਨਿਗਾਹ ਨੌਜਵਾਨ ਤੇ ਪਈ ਸੀ ਕਹਿੰਦੇ ਜੀ ਉਹ ਜਿਹੋ ਜਿਹਾ ਨੌਜਵਾਨ ਮਹਾਰਾਜ ਜਿਹਦੇ ਸਿਰ ਤੇ ਉਹ ਛਾਬੜਾ ਚੁੱਕਿਆ ਹੋਇਆ ਉਹ ਟੋਕਰਾ ਚੁੱਕਿਆ ਹੋਇਆ ਜੇ ਏਦਾਂ ਦਾ ਮਿਲ ਜਾਵੇ ਤਾਂ ਬਹੁਤ ਵਧੀਆ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਾਤਾ ਜੀ ਦਾ ਕਹਿਣ ਦਾ ਮਨੋਰਥ ਕੁਝ ਹੋਰ ਸੀਗਾ ਕਹਿੰਦਾ ਸਭ ਏਦਾਂ ਦਾ ਹੋਣਾ ਚਾਹੀਦਾ दुनिया ते कौन हो सकता किथे शहनशाह ते शहनशाह किथे गलियां ते रोण वाला जिहदा सिर ते छाबड़ा चुकी फिरदा। पर प्यारो माता जी का कहना मनोरथ सी और पर पिता नु करोड़े मंजूर हो गया गज के आखो सतनाम श्री वाहिगुरु। ए मालिक ओ आ जिहदे कदमां च बैठे आ इन थावियां दे थाम है इन दे ओटियां दा ओट मालिक है जिहदे कदमां च बैठे आ इन आसरे ओ आसरे बंडण वाला इन गत्तियां नु गत्त बंडण वाला इन पत्तियां नु पत्त देण वाला ए ओ मालिक है जिहड़ा नीवे नु उच्चे करन वाला गज के आखो सतनाम श्री वाहिगुरु। कहिंदे भखारी ते राज करावे राजा ते भखारी ए मालिक दे हत्थ ते ताकत है
और जब कहते किसी के खुश हो जाए तो भारियों को भी राज सक, दे सकता जिस मालिक के कदमों च बैठे हैं गज के आप सतनाम हम रुलते फिरते भाई जेठा माफ करो अनाज से कहते जी ओदा का होना चाहिए महाराज कहते ओनू हाक मार ले गज के आप सतनाम कहते वे बेटा गल सुन के दई बेटा गल सुन के दई और भाई जेठे ने जो महाराज की आवाज सुनी तो अपना जो टोकरा से छापड़ा से एक पासे धर दिता एक पासे रख दिता महाराज नमस्कार की महाराज के कदमों च बह गया कहते महाराज की हुक्म है कहते बेटा अपना पला अगे करो अपने तन का पाया हुआ पला अगे करो भाई जेठे ने अपने तन का पाया हुआ कपड़ा महाराज के कदमों नूं कर दिता महाराज ने कुछ दमड़े उन्होंने झोली में पा दिते भाई इतने पुछते ने भाई जेठा जी पुछते ने महाराज कादे दे रहे हो कहते बेटा ये माया इस पैसे नूं संभाल के रखी तू हो साडा पिता बेटा बन गया गज की आपू सतनाम श्री वाह तू साडा पुत्र बन गया ओ भाई जेठा कहता महाराज ये तुसी कादे दे रहे हो कुछ खरीदिया नहीं कुछ मैं दिता नहीं तुहानू ये तुसी किहड़ियां गल्लां कर रहे हो मैनूं समझ नहीं लग रही कहते बेटा और तेरी शादी हम साड़ी बेटी का गिनती जाऊंगी गज की आपू सतनाम श्री वाह दूजा बने नहीं दिता एक वर्गा दूजा नहीं बना दिता मालिक ने ना बने दुनिया से जिन्या भी चीजा और सारे का डीएन सारे का फिंगर बखरे करोड़ा बंदे अरबा के हिसाब से उंगलियां रखो अपनिया वो सारे ने किसी दी उंगली रल दिया देखो कुदरत मालिक दी सारे दा वखरा वखरा वखरी वखरी पहचान है सारे दी इस करके उन्हें एक बार का दूजा पैदा ही नहीं हो दिता गज के आपू सतनाम वो कहते महाराज की कीता तुहानू तां गा सी इदां दा होना चाहीदा है महाराज कहते इहदे वर्गा फिर इही है अकबर वर्गे राजे भी टाइम मंगदे आ मत्था टेकण वास्ते असीं तां गलियां च रोण वाले कपा तो भी हले जो हमरी बिदौती मेरे सतगुरा सब तुम हर जानो आपे ओए हम रुलते फिरते कोई बात ना पूछता गुर सतगुर संग की रे हम थापे ओ मालका अजे तां गलियां दे कखां तों भी होणे ऐदां दा मजाक ना करो ए नहीं हो सकदा तुसीं शहंशाह दे शहंशाह हो अजे तां गलियां च रुलण वाले कहिंदे नहीं बेटा गुरु कदी किसे नूं मजाक नहीं करदे जो तेनू बचन गया यही सच होगा गज के आपू सतनाम श्री वाह ये पता की गल्ला कीतीया सर महाराज कदमा महाराज मेरा तो अपना घर घर भी है नहीं गा कहंदे घर है नहीं जी महाराज मेरा कोई घर नहीं है मैं अपने नानके पिंडा अनाथ हाँ अपने नानके पिंड रहिंदा कहंदे बेटा ओ तू घर नूं रोना भाई जेठिया ओ जिद्दां दा तेरा घर होगा ध्यान नाल सुनो सारे कहते जिदा का घर तेरा होगा ना उदा का दुनिया से किसी दम नहीं होगा गज के आखो सतनाम श्री वाह किसी दम नहीं होगा ओदे वर्गा घर जिदा का तेरा घर होगा ये बख्शिशा कीतिया सी महाराज ओ महाराज इथे तो रोटिया के लाले पे हो खाण के लाले पे हो कहते तू खाण की गल कर दू तू रोटिया की गल कर तेरे करो लखा लोग रिजक छक के जाया करे गज के आखो सतनाम श्री वाह लंगर छकी दया कर यो मालिक ते प्यारो आ एक खुशी सारे आपां बैठे हां जदों मालिक खुश हो जांदा फिर एक नहीं फिर दो नहीं फिर सैकड़े नहीं फिर हजार नहीं लख खुशियां पातशाहियां जे सतगुर नदर करे इहदी कृपा हो जावे एदां दीआं लखां दे सदा लखां आप लिया मारा ने आ एक खुशी सारे बैठे हां ਕਹਿੰਦੇ ਇਦਾਂ ਦੀਆਂ ਦੇ ਕਰੋੜ ਲੱਖਾਂ ਹੀ ਮਿਲ ਸਕਦੀਆਂ ਇਹੋ ਮਾਲਕ ਹੈ ਇੱਕ ਕਿਸਾ ਸੰਗਤ ਸ਼ਾਦੀ ਹੋ ਗਈ ਸ਼ਾਦੀ ਹੋ ਗਈ ਦੋ ਨਮਾਜ਼ ਸੀ ਭਾਈ ਰਾਮਾ ਜੀ ਭਾਈ ਰੇਖਾ ਜੀ
ਤੁਹਾਨੂੰ ਸੇਵਾ ਲਾਤੀ ਕਹਿੰਦੇ ਵੇਦਾ ਕਰ ਬਜ਼ੁਰਗ ਹੋ ਗਏ ਸੀ ਮਹਾਰਾਜ ਆਪਣੀ ਉਮਰ ਵੀ ਦਿੱਤੀ ਹੈ ਮਹਾਰਾਜ ਨੇ ਭਾਈ ਜੇਠਾ ਜੀ ਨੂੰ ਆਪਣੀ ਉਮਰ ਦੇ ਗਏ ਸੀ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਵੀ ਏਦਾਂ ਕਰੋ ਜੀ ਮਹਾਰਾਜ ਇੱਕ ਤੋਂ ਕਦੀ ਮੈਂ ਨਹੀਂ ਸੀ ਦੋਹਾਂ ਚੋਂ ਸਾਡੇ ਲਈ ਖਾਣਾ ਤਿਆਰ ਕਰੋ ਬਜ਼ੁਰਗ ਹੋ ਗਏ ਸੀ ਕਾਫੀ ਤੁਰਨਾ ਫਿਰਨਾ ਮੁਸ਼ਕਿਲ ਹੋ ਗਿਆ ਸੀ ਮਹਾਰਾਜ ਤੋਂ ਹੁਣ ਇਕਾਂਤ ਵਿੱਚ ਬਹਿਣਾ ਚਾਹੁੰਦੇ ਜਿੱਥੇ ਸੰਗਤ ਵੀ ਉਹਨਾਂ ਦੇ ਦਰਸ਼ਨ ਕਰ ਲਿਆ ਕਰੇ ਅਸੀਂ ਸੰਗਤ ਨੂੰ ਵੇਖ ਲਿਆ ਕਰੀਏ ਭਾਈ ਜੇਠੇ ਭਾਈ ਰਾਮੇ ਏਦਾਂ ਦਾ ਖਾਣਾ ਤਿਆਰ ਕਰੋ ਉਹ ਭਾਈ ਰਾਮਾ ਜੀ ਨੇ ਵੀ ਕਾਰੀਗਰ ਸੱਤੇ ਬਣਾਉਣਾ ਸ਼ੁਰੂ ਕਰਤਾ ਖੜਾ ਸ਼ਾਮ ਤੱਕ ਬਣ ਗਿਆ ਭਾਈ ਜੇਠੇ ਨੇ ਵੀ ਆਪਣੇ ਹੱਥ ਦੀ ਸੇਵਾ ਕੀਤੀ ਖੜਾ ਤਿਆਰ ਹੋ ਗਿਆ ਜਦੋਂ ਸ਼ਾਮ ਨੂੰ ਮਹਾਰਾਜ ਆਏ ਪੁੱਛਿਆ ਮਹਾਰਾਜ ਦੇਖੋ ਕਿੱਦਾਂ ਦੇ ਖੜੇ ਲੱਗੇ ਕਹਿੰਦੇ ਸਾਨੂੰ ਮਨਜ਼ੂਰ ਨਹੀਂ ਗੱਜ ਕੇ ਆਖੋ ਸਤਨਾਮ ਸਾਨੂੰ ਨਹੀਂ ਚੰਗੇ ਲੱਗੇ ਉਹ ਦੋਵਾਂ ਨੇ ਰਾ ਦਿੱਤੇ ਭਾਈ ਜੇਠਾ ਜੀ ਨੇ ਵੀ ਮਹਾਰਾਜ ਕੋਈ ਕਹਿੰਦੀ ਜੇ ਤੁਹਾਨੂੰ ਨਹੀਂ ਚੰਗੇ ਲੱਗੇ ਇਹਨੂੰ ਮਿਟੇ ਦਿੰਦੇ ਹਾਂ ਹੋਰ ਬਣਾ ਦਾਂਗੇ ਭਾਈ ਰਾਮੇ ਦੇ ਜਿਹੜੇ ਮਿਸਤਰੀ ਸੀ ਉਹ ਵੀ ਵਿਚਾਰੇ ਨਕਬਲ ਕੱਢਣ ਜਾ ਰਹੇ ਸੀ ਕਮੀ ਤਾਂ ਕੋਈ ਨਹੀਂ ਲੱਗਦੀ ਜਿਹਨੇ ਬਣਾਇਆ ਹੁੰਦਾ ਉਹਨੂੰ ਪਤਾ ਹੁੰਦਾ ਨਾ ਪਰ ਇੱਥੇ ਖੜਿਆਂ ਦੀ ਗੱਲ ਸੀ ਬੰਦਿਆਂ ਦੇ ਅੰਦਰ ਦੀ ਭਾਵਨਾ ਦੀ ਗੱਲ ਸੀ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਤੇ ਪਿਆਰੋ ਇੱਦਾਂ ਇੱਕ ਨਹੀਂ ਇਤਿਹਾਸ ਨੇ ਲਿਖਿਆ ਦੋ ਨੇ ਚਾਰ ਨੇ ਛੇ ਨੇ ਦਸ ਨੇ ਬਾਰਾਂ ਨੇ ਚੌਦਾਂ ਨੇ ਸੋਲਾਂ ਨੇ ਅਠਾਰਾਂ ਨੇ ਕੁੱਲ 26 ਦਿਨ 26 ਥੜ ਬਣਾਏ ਤੇ 26 ਢਾਈ ਸਨ ਗੱਲ ਕੇ ਆਖੋ ਸਤਨਾਮ ਜਦੋਂ ਫਿਰ 27ਵਾਂ ਦਿਨ ਆਇਆ ਤੇ ਮਹਾਰਾਜ ਦੇ ਜਦੋਂ ਫਿਰ ਭਾਈ ਰਾਮਾ ਤਾਂ ਬੜਾ ਕੁਝ ਕਹਿ ਕੇ ਜਾ ਗਿਆ ਪਰ ਜੇ ਕੋਈ ਆਖਰ ਵਿੱਚ ਸੇਵਾ ਵਿੱਚ ਡਟਿਆ ਰਿਹਾ ਤਾਂ ਭਾਈ ਜੇਠਾ ਜੀ ਡਟੇ ਰਹੇ ਗੱਜ ਕੇ ਆਖੋ ਸਤਨਾਮ ਆਖਰੀ ਦਿਨ ਫਿਰ ਮਹਾਰਾਜ ਨੇ ਆਪਣੇ ਗੱਲ ਦਾ ਸਰੋਪਾ ਲਾ ਲਿਆ ਭਾਈ ਜੇਠਾ ਜੀ ਦੀ ਗੱਲ ਵਿੱਚ ਪਾ ਦਿੱਤਾ ਤੇ ਹੱਥ ਜੋੜ ਕੇ ਨਮਸਕਾਰ ਕਰ ਦਿੱਤੀ ਗੱਜ ਕੇ ਆਖੋ ਸਤਨਾਮ ਕੀ ਕਹਿੰਦਾ ਕਹਿੰਦੇ ਸੋਟੀ ਸ੍ਰਿਸ਼ਟ ਸਭ ਤਾਰਨ ਕੋ ਅਬ ਗੁਰ ਰਾਮਦਾਸ ਕੋ ਮਿਲੀ ਬਣਾਈ ਕੀ ਬਣਾਤਾ ਭਾਈ ਜੇਠਾ ਨੂੰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਬਣਾ ਦਿੱਤਾ ਗੱਜ ਕੇ ਆਖੋ ਸਤਨਾਮ ਸ੍ਰੀ ਗੁਰੂ ਚੌਥੇ ਪਾਤਸ਼ਾਹ ਬਣ ਗਿਆ ਜਿਹੜੇ ਰੋਂਦੇ ਫਿਰਦੇ ਸੀ ਜਿਨ੍ਹਾਂ ਨੂੰ ਕੋਈ ਨਹੀਂ ਸੀ ਉਹ ਪੁੱਛਾ ਪਿਆਰੋ ਔਰ ਸਾਡੇ ਮਾਲਕ ਬਣ ਗਿਆ ਗੱਜ ਕੇ ਆਖੋ ਸਤਨਾਮ ਤਪੇਤਾ ਦੀ ਕਿਰਪਾ ਹੋਈ ਉਹ ਜਿਹੜੇ ਵਰ ਦਿੱਤੇ ਸੀ ਵੀ ਤੇਰਾ ਜਿੱਦਾਂ ਦਾ ਘਰ ਹੋਊਗਾ ਭਾਈ ਜੇਠਿਆ ਉਦਾਂ ਦਾ ਕਿਸੇ ਕਿਤੇ ਵੀ ਦੁਨੀਆਂ ਤੇ ਕਿਸੇ ਦਾ ਨਹੀਂ ਹੋਊਗਾ ਅੱਜ ਆਪਾਂ ਉਹ ਘਰ ਦਾ ਪਤਾ ਕਰੀਏ ਕਿੱਥੇ ਹੈ ਉਹ ਘਰ ਪਤਾ ਕਿਹੜਾ ਜਿਹਦੇ ਆਪਾਂ ਰੋਜ਼ ਘਰ ਬੈਠੇ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਉਹ ਭਾਈ ਜੇਠਾ ਘਰ ਵੈ ਗੱਜ ਕੇ ਆਖੋ ਸਤਨਾਮ ਦਰਬਾਰ ਸਾਹਿਬ ਜਿੱਥੇ ਹਿੰਦੂ ਵੀ ਸਜਦਾ ਕਰਦਾ ਜਿੱਥੇ ਮੁਸਲਮਾਨ ਵੀ ਸਜਦਾ ਕਰਦਾ ਜਿੱਥੇ ਈਸਾਈ ਵੀ ਆਉਂਦੇ ਨੇ ਦੁਨੀਆਂ ਦੇ ਲੋਕ ਹਿੰਦੁਸਤਾਨ ਦੀ ਧਰਤੀ ਤੋਂ ਵਿਦੇਸ਼ਾਂ ਦੀ ਧਰਤੀ ਤੋਂ ਦੁਨੀਆਂ ਤੇ ਏਦਾਂ ਦਾ ਕੋਈ ਘਰ ਨਹੀਂ ਮੱਕਾ ਮਦੀਨਾ ਹੈਗਾ ਪਰ ਮੁਸਲਮਾਨਾਂ ਤੋਂ ਬਗੈਰ ਨਹੀਂ ਕੋਈ ਜੰਤ ਜਾ ਸਕਦਾ ਹਿੰਦੂਆਂ ਦੇ ਵੀ ਦਰਬਾਰ ਬਣੇ ਨੇ ਪਰ ਉਹ ਬੱਕੀਆਂ ਨੂੰ ਮਨਾਈ ਹੈ ਇਹ ਇੱਕ ਏਦਾਂ ਦਾ ਘਰ ਹੈ ਜਿੱਥੇ ਕੋਈ ਦੁਨੀਆਂ ਦੇ ਲੋਕ ਜਾ ਕੇ ਨਮਸਕਾਰ ਕਰਦੇ ਆ ਗੱਜ ਕੇ ਆਖੋ ਸਤਨਾਮ ਉਹਦੇ ਬਗੈਰ ਦੁਨੀਆਂ ਤੇ ਕੋਈ ਘਰ ਵੀ ਨਹੀਂ ਜਿੱਥੇ ਘੱਟੋ ਘੱਟ ਵੀ 40-45 ਕਰੋੜ ਰੁਪਏ ਦਾ ਸੋਨਾ ਹੀ ਲੱਗਾ ਹੋਇਆ ਜਿੱਦਾਂ ਜਿੱਦਾਂ ਸੋਨੇ ਦੇ ਭਾਅ ਵਧੀ ਜਾਣੇ ਆ ਏਦਾਂ ਏਦਾਂ ਮਾਲਕ ਦੇ ਘਰ ਦੀ ਕੀਮਤ ਵਧੀ ਜਾਣੀ ਆ ਗੱਜ ਕੇ ਆਖੋ ਸਤਨਾਮ 45-50 ਕਰੋੜ ਰੁਪਏ ਦਾ ਸੋਨਾ ਲੱਗਾ ਹੋਇਆ ਉਹਨਾਂ ਦੇ ਜਿਹੜੇ ਕਹਿੰਦੇ ਸੀ ਸਾਡੇ ਵਰਗੇ ਤਾਂ ਕੁਝ ਕੱਪਾਂ ਤੋਂ ਵੀ ਹੌਲੇ ਤੇ ਪਿਆਰੀ ਸਾਧ ਸੰਗਤ ਇਹ ਮਾਲਕ ਦੀ ਕਿਰਪਾ ਆ ਜਦੋਂ ਕਿਤੇ ਭਖਾਰੀ ਦੇ ਸਿਰ ਤੇ ਵੀ ਹੱਥ ਰੱਖਦੇ ਉਹਨੂੰ ਵੀ ਬਾਦਸ਼ਾਹ ਬਣਾ ਦਿੰਦਾ ਇਹ ਉਹ ਮਾਲਕ ਹੈ ਗੱਜ ਕੇ ਆਖੋ ਸਤਨਾਮ ਮਹਾਰਾਜ ਨੂੰ ਕਿਹਾ ਸੀ ਮਹਾਰਾਜ ਸਾਡੇ ਨਾਲ ਰੋਟੀਆਂ ਦੇ ਲਾਲੇ ਪਏ ਹੋਇਆ ਉਹ ਕਹਿੰਦੇ ਤੂੰ ਰੋਟੀਆਂ ਦੀ ਗੱਲ ਕਰਦਾ ਤੇਰੇ ਕੋਲ ਲੱਖਾਂ ਲੋਕ ਰਿਸ਼ਕ ਛੱਕੇ ਜਾ ਕਰਨਗੇ ਚਲੇ ਜਾਓ ਉਸੇ ਧਰਤੀ ਤੇ ਹੁਣ ਦਰਬਾਰ ਸਾਹਿਬ ਦੀ ਧਰਤੀ ਤੇ ਚਲੇ ਜਾਓ 1.5-2 ਲੱਖ ਜੀਵ ਦਾ 1.5-2 ਲੱਖ ਮੈਂ ਕਹਿਣ ਨੂੰ ਇੱਕ ਮਿੰਟ ਵੀ ਨਹੀਂ ਲਾਉਣਾ ਉਹਨਾਂ ਦਾ ਲੰਗਰ ਇੱਕ ਦਿਹਾੜੀ ਵਿੱਚ ਤਿਆਰ ਕੀਤਾ ਜਾਂਦਾ ਆ ਪੁੱਛਦਾ ਜਿਹੜੇ ਲੰਗਰ ਜਿਹੜੇ ਲਾਉਂਦੇ ਆ ਕਿ 2 ਲੱਖ ਬੰਦਾ ਆਵੇ ਤਾਂ ਉਹਦੇ ਫਿਰ ਕਿੱਦਾਂ ਵਕਤ ਪੈ ਜਾਂਦਾ ਮਾਫ ਕਰਿਓ ਇਹ ਉਹ ਮਾਲਕ ਹੀ ਹੈ ਇਹਨਾਂ ਦੀ ਕਿਰਪਾ ਆ ਉਹਨਾਂ ਦੇ ਘਰ 2 ਲੱਖ ਬੰਦਾ ਰੋਜ਼ ਛੱਕ ਕੇ ਜਾਂਦਾ ਜਿਹੜੇ ਕਹਿੰਦੇ ਸੀ ਰੋਟੀਆਂ ਦੇ ਲਾਲੇ ਪਏ ਹੋਏ ਆ ਤੇ ਜੋ ਵੱਡੇ ਸਮਾਗਮ ਹੁੰਦੇ 10-10 ਲੱਖ ਜੀਵ ਇੱਕ ਦਿਹਾੜੀ ਦਾ ਲੰਗਰ ਛੱਕ ਕੇ ਜਾਂਦਾ ਜਿੱਥੇ ਕਮੀ ਕੋਈ ਨਹੀਂ ਆਉਂਦੀ ਗੱਜ ਕੇ ਆਖੋ ਸਤਨਾਮ ਐਡੀ ਵੱਡੀ ਦੁਨੀਆਂ ਦੀ ਰਸੋਈ ਕਿਤੇ ਵੀ ਹੈ ਨਹੀਂ ਉਹ ਪਿਆਰੋ ਜਿੱਥੇ ਪਤਾ ਹੀ ਨਹੀਂ ਲੱਗਦਾ ਹਿਸਾਬ ਕਿਤਾਬ ਤੁਸੀਂ ਪੜੋਗੇ ਨਾ ਰਸਤ
ਤਾਂ ਪਤਾ ਲੱਗ ਜਾਊਗਾ ਵੀ ਐਡੀ ਵੱਡੀ ਦੁਨੀਆ ਦੀ ਰਸੋਈ ਕਿਤੇ ਵੀ ਹੈ ਨੇ ਇਹਨਾਂ ਮਾਲਕਾਂ ਦੀ ਆਹ ਗੱਜ ਕੇ ਆਪੋ ਸਤਨਾਮ ਆਓ ਪਿਆਰੋ ਇਹ ਉਹ ਮਾਲਕ ਹੈ ਜਿਹੜੇ ਕਦਮਾਂ 'ਚ ਬੈਠੇ ਹਾਂ ਆਓ ਸਾਰੀ ਸੰਗਤ ਰਲ ਮਿਲ ਕੇ ਸੰਮਤ ਦੇ ਕਦਮਾਂ 'ਚ ਕਰ ਅਰਦਾਸ ਕਰੀਏ ਜਿਹੜਾ ਕਾਰਜ ਆਰੰਭਿਆ ਆ ਮਾਲਕ ਦੇ ਕਦਮਾਂ 'ਚ ਅਰਦਾਸ ਕਰੀਏ ਇਸ ਕਾਰਜ ਨੂੰ ਮਾਲਕ ਆਪ ਅੰਗ ਸੰਗ ਹੋ ਕੇ ਸਫਲਤਾ ਬਖਸ਼ਿਸ਼ ਕਰਨ ਤਮਾਮ ਨੂੰ ਤੰਦਰੁਸਤੀ ਖੁਸ਼ਕ ਪੀੜੇ ਬਖਸ਼ਿਸ਼ ਕਰਨ ਆਓ ਸਾਰੀ ਸੰਗਤ ਰਲ ਮਿਲ ਕੇ ਅਨੰਦ ਸਾਹਿਬ ਦਾ ਜਾਪ ਕਰੀਏ ਔਰ ਅਰਦਾਸ ਕੀਤੀ ਵੀ ਸ਼ਾਮਲ ਹੋ ਕੇ ਕਿਰਪਾ ਕਰੋ ਬਹੁਤ ਪਿਆਰੀ ਸਾਧ ਸੰਗਤ ਇੱਕ ਗੱਲ ਕਿਹਾ ਕਿ ਮੈਂ ਮਹਾਰਾਜ ਜਾ ਖੋ ਜਾਣਾ ਜਿਹੜਾ ਗ੍ਰਸਮ ਮਾਰਗ ਹੈ ਨਾ ਇਹ ਦੁਨੀਆ ਦਾ ਸਭ ਤੋਂ ਉੱਤਮ ਮਾਰਗ ਹੈ ਜਿੰਨੇ ਵੀ ਗੁਰੂ ਸਾਹਿਬਾਨ ਜਿਨ੍ਹਾਂ ਦੀ ਬਾਣੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਦੱਸਦਿਆ ਇਹ ਲਗਭਗ ਸਾਰੇ ਗ੍ਰਸਤੀ ਸਨ ਸਾਰੇ ਬਾਲ ਬੱਚਿਆਂ ਵਾਲੇ ਸਨ ਲੱਗ ਕੇ ਆਖੋ ਸਤਨਾਮ ਇਸ ਕਰਕੇ ਗ੍ਰਸਤੀ ਨੂੰ ਬਹੁਤ ਵੱਡਾ ਮਾਰਗ ਨੇ ਇੱਜ਼ਤ ਮਾਨ ਦਿੱਤੀ ਹੈ ਆਓ ਕਰੋ ਮਾਲਕ ਦੇ ਕਦਮਾਂ 'ਚ ਅਰਦਾਸ ਕਰੀਏ ਮਾਲਕ ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਹਰ ਮੈਦਾਨ ਪ੍ਰਤੀ ਬਖਸ਼ਿਸ਼ ਕਰੇ ਆਓ ਸਾਰੀ ਸੰਗਤ ਰਲ ਮਿਲ ਕੇ ਅਨੰਦ ਸਾਹਿਬ ਦਾ ਜਾਪ ਕਰੀਏ ਅਰਦਾਸ ਕੀਤੀ ਵੀ ਸ਼ਾਮਲ ਹੋਣ ਦੀ ਕਿਰਪਾ ਕਰੋ ਰਾਮ ਕਲੀ ਮਹੱਲਾ ਤੀਜਾ ਅਨੰਦ ਕੋਂਕਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਂ ਸਤਿਗੁਰੂ ਚੰਗੀਆਂ
ਆਪ ਜੀ ਦਾ ਸਿੱਖਾਂ ਦਾ ਮਹਿਮਾ ਮਤ ਉੱਚੀ ਮਤ ਪਤਾ ਰੱਖਾ ਕਾਲ ਪ੍ਰਕਵਾਹੂ ਫਿਰ ਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਧੰਨ ਗੁਰੂ ਨਾਨਕ ਦੇ ਮਹਾਰਾਜ ਜੀ ਬਾਬਾ ਭਾਈ ਸਾਈਂ ਸਿੰਘ ਬਾਬਾ ਸਦਾ ਸਿੰਘ ਜੀ ਲੱਖ ਖੁਸ਼ੀਆਂ ਪਾ ਕੇ ਰਹੀਆਂ ਜੇ ਸਤਿਗੁਰ ਨਗਰ ਕਰਮਾਂ ਵਰਤਾਂ ਅਨੁਸਾਰ ਆਪ ਹੀ ਦਰ ਕਰਦੇ ਪ੍ਰੇਮੀ ਸਾਹਿਬ ਮੂਹ ਸਿੰਘ ਬੀਬੀ ਸੁਰਿੰਦਰ ਕੌਰ ਦਾ ਪੋਤਰਾ ਅਤੇ ਲਖਵੀਰ ਸਿੰਘ ਅਤੇ ਸੰਦੀਪ ਕੌਰ ਮਹਾਰਾਜ ਦੇ ਪਾਸ਼ਾ ਦਾ ਹੋਣਹਾਰ ਕਾਕਾ ਪ੍ਰਭ ਦੀਪ ਸਿੰਘ ਜੀ ਮਹਾਰਾਜ ਦੇ ਪਾਸ਼ਾ ਸੋਹਰਾ ਮਹਾਰਾਜ ਆਪ ਨੇ ਕਿਰਪਾ ਕੀਤੀ ਦਇਆ ਕੀਤੀ ਮਿਹਰ ਕੀਤੀ ਆਪ ਜੀ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਪ੍ਰਭ ਦੀਪ ਸਿੰਘ ਸਿਮਰਨ ਦੇ ਮਹਾਰਾਜ ਜੀ ਉਹਨਾਂ ਦੇ ਬਾਅਦ ਖੁਸ਼ੀ ਨੂੰ ਮੁੱਖ ਰੱਖਦੇ ਹੋਇਆ ਆਪ ਜੀ ਦੇ ਗੁਰਮੁਖ ਪ੍ਰਭਾਵ ਨੇ ਆਪ ਜੀ ਦੇ ਚਰਨ ਪਾਸੇ ਨੇ ਆਪ ਜੀ ਦੇ ਗ੍ਰਹਿ ਵਿਖੇ ਚਰਨ ਪਾ ਕੇ ਗ੍ਰਹਿ ਨੂੰ ਸਫਲਾ ਕਰਦੇ ਹੋਏ ਅਤੇ ਵੱਡੇ ਹੋਏ ਕਾਰਜਾਂ ਦੇ ਰਾਸ ਵਾਸਤੇ ਆਪ ਜੀ ਦੇ ਚਰਨ ਕੋਲ ਚਰਨਾਸਾਂ ਦਿੱਤੀਆਂ ਕਰਦੇ ਹੋਏ ਸੁੱਖ ਮਿਲੀ ਸੁੱਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਦੇ ਮਨ ਵਿਸਰਾਮ ਦੇ ਮਹਾਂਵਰਤ ਅਨੁਸਾਰ ਸੁਖਮਨੀ ਸਾਹਿਬ ਦੀ ਗੁਰਬਾਣੀ ਦੇ ਜਪ ਹੋਏ ਉਪਰੰਤ ਅਰਦਾਸ ਮਿਤੀ ਮਹਾਰਾਜ ਜੀ ਗ੍ਰੰਥ ਨਾ ਕੀਰਤਨ ਹੋਇਆ ਵੀ ਸੁਣ ਗੁਰਬਾਣੀ ਸਤਿਖੰਡ ਪ੍ਰਵਾਨ ਕਰੀ ਨਾਕ ਨਾ ਖਰਵਾਦਾ ਤੁਹਾਡਾ ਉਸ ਮਾਫ ਕਰਨੀ ਆਪਣੇ ਸਿਵਰ ਕੀ ਆਪੇ ਰੱਖੇ ਆਪਣੇ ਨਾਮ ਜਪਾਵੇ ਜੈ ਜੈ ਕਾਜ ਕਰਤ ਸਿਰ ਦੀ ਤਰ੍ਹਾਂ ਤਾਂ ਉਠਾਵੇ ਸੇਵਕ ਕੋ ਨਿਕਟੀ ਹੋਏ ਦਿਖਾਵੇ ਜੋ ਜੋ ਕਹਿ ਛਾ ਕਰ ਪਏ ਸੇਵਕ ਤਤਕਾਲ ਹੋਏ ਆਵੇ ਆਪ ਹੀ ਅਰਦਾਸ ਕਰਦੇ ਪ੍ਰੇਮੀ ਸਾਹਿਬ ਮੋਹਨ ਸਿੰਘ ਜੀ ਦੀ ਸੁਰਿੰਦਰ ਕੌਰ ਦੇ ਮਹਾਰਾਜ ਇਹ ਫਲਵਾਰੀ ਦੇ ਸਿਰ ਪਰ ਨੂੰ ਸਦਾ ਮੇਰ ਪਜਾ ਸਕਣਾ ਸਦਾ ਖੁਸ਼ੀਆਂ ਤੇਰੇ ਬਖਸ਼ਣ ਕਰਨੇ ਚੜ੍ਹਦੀਆਂ ਕਲਾਕਾਰੀਆਂ ਨੇ ਸੰਖਿਆ ਕਰਨੀ ਆਪ ਹੀ ਅਰਦਾਸ ਕਰਦੇ ਪ੍ਰੇਮੀ ਲਖਵੀਰ ਸਿੰਘ ਮਹਾਰਾਜ ਪਾਸ਼ਾ ਦਾ ਸੰਦੀਪ ਕਰਮਲ ਮਹਾਰਾਜ ਆਪ ਜੀ ਨੂੰ ਸੋਹਣੇ ਪਛਾਕੇ ਬਣਾਏ ਗਏ ਅੰਗੀਕਾਰ ਕਰਨੇ ਸੇਵਕਾਂ ਦੇ ਪਰਦੇ ਕਜਨ ਸ਼ਲੋਕ ਰੂਪ ਸਾਹਿਬ ਹੋਣਾ ਪਾਠੀ ਸਿੰਘ ਵਾਸਤੇ ਬੇਅੰਤ ਮੈਂ ਭੇਟੀ ਸੀ ਗਏ ਬੇਅੰਤ ਮਾਇਆ ਕਰਵਾਈ ਕੀਰਤਨ ਭੇਟੀ ਸੀ ਗਏ ਜਿਨ੍ਹਾਂ ਜਿਹਨਾਂ ਚੋਂ ਮਾਇਆ ਜਿਨ੍ਹਾਂ ਨੇ ਕਬੂਲ ਕਰਨੇ ਕਾਲ ਕਣਕ ਦੂਰ ਕਰਨੇ ਹਨ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ ਵੀ ਦੇ ਭੈਣ ਦਾ ਪ੍ਰਤਾਪ ਕਰਨਾ ਮਹਾਰਾਜ ਚੜ੍ਹਦੀਆਂ ਕਲਾ ਕਰੀਆਂ ਸੰਰੱਖਿਆ ਕਰਨੀ ਮਹਾਰਾਜ ਕਰੋ ਪ੍ਰਭੂ ਨਾਮਦਾਨ ਦੀਆਂ ਰਾਤਾਂ ਹਨ ਸੁਖੀ ਜੀਵਨ ਬਖਸ਼ ਕਰਨੇ ਬਾਣੀ ਪਣ ਸੁਣਦਾ ਬਲ ਚਾਹੋ ਉਦਮ ਕਸ਼ਾ ਬਖਸ਼ ਕਰਨੇ ਮਹਾਰਾਜ ਜੀ ਸਤਿਗੁਰ ਆਇਓ ਸਰ ਤਿਹਾਈ ਮੇਰੇ ਸੁਖ ਨਾਮ ਹਰ ਸੁਭਾਨ ਚਿੰਤਾ ਰਹੇ ਹਮਾਰੀ ਰਹਾਓ ਅਵਰ ਨਾ ਸੁਝੇ ਦੂਜੀ ਸਹਾਰ ਹਰ ਪ੍ਰਯੋਗ ਤੋਂ ਦੁਆਰੀ ਲੇਖਾ ਛੋੜ ਅਲੇਖੇ ਛੁਟੇ ਹਮ ਨਿਰਗੁਣ ਲਿਹੋ ਵਾਰੀ ਸਾਧ ਬਖ ਜੰਦ ਸਦਾ ਨਿਰਵਾਨਾ ਸਭਨਾ ਦੇ ਆਧਾਰੀ ਨਾਨਕ ਦਾਸ ਸੰਤ ਪਾਸ਼ੇ ਪਰਿਓ ਰਾਖ ਲਿਓ ਵਾਰੀ ਕਰੋ ਕਿਰਪਾ ਦਇਆ ਕਰੋ ਸਮੁੱਚੀਆਂ ਸੰਗਤਾਂ ਦੀ ਦਰ ਹਾਜ਼ਰੀ ਪ੍ਰਵਾਨ ਕਰਨੀ ਤਿਲਫੁਰ ਭੇਟਾ ਪ੍ਰਵਾਨ ਕਰਨੀ ਸਭਨਾ ਦੇ ਕਾਰਜ ਕਰਨੇ ਹਨ ਸਭਨਾ ਦਾ ਭਲਾ ਕਰਨਾ ਆਪ ਜੀ ਦੇ ਸ਼ਬਦ ਕਲਾ ਪ੍ਰਸ਼ਾਦ ਦੀ ਦੇਰ ਆਪ ਸਭੋ ਭੋਗ ਲਾਉਣ ਭੋਗ ਲਗਾ ਪ੍ਰਸ਼ਾਦ ਸਾਧ ਸੰਗਤ ਸ਼ਬਦ ਤੋਂ ਜੋ ਜੀ ਛਕੇ ਆਪ ਜੀ ਦਾ ਨਾਮ ਜਪੇ ਨਾਨਕ ਨਾਮ ਸਦੀ ਪ੍ਰਾਪ ਫੇਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਅਜਿਆ ਭਈ ਅਕਾਲ ਕੀ ਤਮੇ ਸਨਾਇਓ ਪੰਥ ਸਭ ਸਿਖਨ ਕੋ ਹੁਕਮ ਹੈ ਗੁਰੂ ਮਾਹੇ ਲੋ ਗ੍ਰੰਥ ਗੁਰੂ ਗ੍ਰੰਥ ਜੀ ਮਾਹੇ ਪ੍ਰਗਟ ਪ੍ਰਾਪ ਕੀ ਹੈ ਜੋ ਤਵ ਕੋ ਮੈਂ ਬੋਝੈ ਹੋਜ ਸ਼ਬਦ ਮੈਂ ਨਹੀਂ ਰਾਜ ਕਰੇ ਕਾ ਖਾਲਸਾ ਵਾਹਿਗੁਰੂ ਨਾਮ ਸਤਨਾਮ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ
ਨਾਨਕ ਨਾ ਧਿਆਈਐ ਕਾਜੀਆ ਵੇਰਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸੋਇਤ ਮਹਲਾ ਪੰਜਵਾਂ ਗੁਰਪੁਰੇ ਚਰਨੀ ਲਾਇਆ ਹਰ ਸੰਗ ਸਹਾਈ ਪਿਆਂ ਯੇ ਜਾਈਏ ਤਾਂ ਸਹਿਲੈ ਕਰ ਕਿਰਪਾ ਪ੍ਰਭ ਮਿਲੈ ਹਰ ਗੁਣ ਗਾਵੋ ਸਦਾ ਸੁਪਾਈ ਮਨ ਚੰਗਾ ਸਗਲੇ ਫਲ ਪਾਓ ਜੀ ਕੈ ਸੰਗ ਸਹਾਈ ਰਹਾਓ ਨਾਰਾਇਣ ਪ੍ਰਾਣ ਅਧਾਰਾ ਹਮ ਸੰਤ ਜਨਾਰੇ ਨਾਮ ਪਤ ਪ੍ਰੀਤ ਕਰ ਲੀਨੈ ਕਰ ਕਿਰਪਾ ਹਰ ਜਸ ਦੀਨੈ ਆਰ ਬ੍ਰਹਮਾ ਕਰੇ ਪਿਤਪਾਲਾ ਸਦ ਜੀ ਸੰਗ ਰਖਵਾਲਾ ਹਰ ਤੈਨ ਕੀਰਤਨ ਗਈਐ ਮੋਹਨਾ ਜੁਨੀ ਪਈਐ ਜਿਸ ਦੇਵੈ ਪੁਰਖ ਵਿਦਤਾ ਹਰਸ ਤਿਨਹੀ ਜਤਾ ਯਮ ਕੰਕਰੇ ਨੇੜ ਨ ਆਇਆ ਸੁਖ ਨਾਨਕ ਸਰਨੀ ਪਾਇਆ ਯਮ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਨੀ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਦਾਤੀ ਵਾਜੀ ਪਿਆਰੀ ਸਾਧ ਸੰਗਤ ਜੀਓ ਮਹਾਰਾਜ ਦੀ ਅਪਾਰ ਕਿਰਪਾ ਹੋਈ ਸਾਡੇ ਮਾਨਯੋਗ ਸਰਦਾਰ ਮੋਹਨ ਸਿੰਘ ਜੀ ਬੀਬੀ ਸੁਰਿੰਦਰ ਕੌਰ ਜਿਨ੍ਹਾਂ ਦਾ ਪੋਤਰਾ ਲਖਵੀਰ ਸਿੰਘ ਅਤੇ ਸੰਦੀਪ ਕੌਰ ਦੇ ਹੋਣਹਾਰ ਪੁੱਤਰ ਕਾਕਾ ਪ੍ਰਭਦੀਪ ਸਿੰਘ ਦੇ ਆਨੰਦਵਾਦ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਗੁਰਮੁਖ ਭਗਵਾਨ ਨੇ ਗੁਰੂ ਮਹਾਰਾਜ ਦੇ ਚਰਨ ਪਰਸੇ ਨੇ ਗੁਰਬਾਣੀ ਦਾ ਪ੍ਰਮਾਣ ਲੱਖ ਖੁਸ਼ੀਆਂ ਪਾ ਤਸ਼ਿਆ ਜੇ ਸਤਿਗੁਰ ਨਜ਼ਰ ਕਰੇ ਮਹਾਰਾਜ ਨੇ ਕਿਰਪਾ ਕੀਤੀ ਤੇ ਖੁਸ਼ੀਆਂ ਦੇ ਸਮੇਂ ਬਖਸ਼ ਕੀਤੇ ਨੇ ਮਹਾਰਾਜ ਦੇ ਚਰਨ ਪਵਾ ਕੇ ਗ੍ਰਹਿ ਨੂੰ ਸਫਲ ਕਰਦੇ ਹੋਏ ਤੇ ਅਰੰਭੇ ਹੋਏ ਕਾਰਜ ਦੀ ਰਾਸ ਵਾਸਤੇ ਸੁਖਮਨੀ ਸੁਖਮ ਪ੍ਰਭ ਨਾਮ ਭਗਤੇ ਨਾ ਕੇ ਮਨ ਵਿਸਰਾਮ ਦੇ ਮਾਂ ਵਕਤ ਅਨੁਸਾਰ ਸੁਖਮਨੀ ਸ਼ਬਦੀ ਗੁਰਬਾਣੀ ਦੇ ਪਾਠ ਹੋਏ ਉਪਰੰਤ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੇ ਲਾਏ ਧਿਆਨਾਂ ਦੇ ਮਾਂ ਵਕਤ ਅਨੁਸਾਰ ਭਾਈ ਸਾਹਿਬ ਭਾਈ ਤਰਵਿੰਦਰ ਸਿੰਘ ਜੀ ਦੇ ਜਥੇ ਨੇ ਰਸਪਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਸੰਗਤਾਂ ਦੀ ਸੇਵਾ ਕੀਤੀ ਸੋ ਬਹੁਤ ਬਹੁਤ ਧੰਨਵਾਦ ਜਥੇ ਦਾ ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਭਾਈ ਸਾਹਿਬ ਭਾਈ ਲਖਵੀਰ ਸਿੰਘ ਦੇ ਸਤਿ ਪਤੇ ਨੂੰ ਸਵੀਕਾਰ ਕਰਦੇ ਹੋਏ ਆਪ ਸਾਹਿਬ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਇਹ ਖੁਸ਼ੀਆਂ ਭਰੀਆਂ ਨੇ ਸੋ ਰਿਸ਼ਤੇਦਾਰ ਸਕੇ ਸੰਬੰਧੀਆਂ ਦਾ ਸਾਰਿਆਂ ਨੂੰ ਜੀ ਆਇਆ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪ੍ਰਧਾਨ ਸਾਹਿਬ ਸਰਦਾਰ ਅਜਮੇਰ ਸਿੰਘ ਸਮਰਾ ਉਹ ਚੰਦ ਵਰਗਾ ਲਈ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ ਸੋ ਸਾਰੀਆਂ ਸੰਗਤਾਂ ਧੰਨਵਾਦ ਕਰਨਗੇ ਜੀ ਆਇਆ ਕਰਨਗੇ। ਗੁਰਬਾਣੀ ਦਾ ਪ੍ਰਮਾਣ ਹੈ ਹਰ ਦਿਸਣ ਧੱਸਾ ਦਾ ਖਵਾਰੀ ਤਾਂ ਉਹ ਧੋਖਾ ਕਹਾ ਵਿਆਪੇ ਜਗੋ ਓਟ ਤਿਹਾਰੀ ਰਹਾਉ ਬਿਨ ਸੰਬੰਧ ਜੋ ਜੀਵਨ ਕਰਨਾ ਸਰਪ ਜਹੇ ਕਰ ਜਾਵੇ ਨਵ ਖੰਡਰ ਕੋ ਰਾਜ ਕੁਮਾਰੇ ਅੰਤ ਚੱਲੇ ਦੁਹਾਰੀ ਗੁਣ ਦਾਨ ਗੁਣ ਤੈਨੂੰ ਹੀ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖੀਆ ਧਨ ਉਸ ਜਨਮਾ ਨਾਨਕ ਤਿਸ ਬਲਿਹਾਰੀ ਦੇ ਮਾਂ ਬਾਕਾ ਅਨੁਸਾਰ ਬੜ ਭਾਗੇ ਹੋ ਜੋ ਮਹਾਰਾਜ ਦੀ ਕਬਰ ਗੁਰਬਾਣੀ ਸਰਵਣ ਕੀਤੀ ਮਹਾਰਾਜ ਦੇ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਪ੍ਰਧਾਨ ਸਿੰਘ ਜੀ ਸਾਰੀਆਂ ਸੰਗਤਾਂ ਧੰਨਵਾਦ ਕਰਨਗੇ ਜੀਆਂ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਗੁਰੂ ਗ੍ਰੰਥ ਸਾਹਿਬ
ਦੀ ਨਿੱਜੀ ਗੋਦ ਦੇ ਵਿੱਚ ਆਪਾਂ ਅੱਜ ਖੁਸ਼ੀ ਵਿੱਚ ਇਸ ਖੁਸ਼ੀ ਨੂੰ ਹੋਰ ਵਧਾਉਣ ਲਈ ਆਏ ਹਾਂ ਤੇ ਇਸ ਕਾਰਜਾਂ ਨੂੰ ਸਫਲ ਕਰਨ ਲਈ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਕਿਉਂਕਿ ਜਿਹੜਾ ਕ੍ਰਿਸ਼ਨ ਜੀਵਨ ਆ ਸਭ ਤੋਂ ਉੱਚਾ ਤੇ ਸੁੱਚਾ ਗਿਣਿਆ ਗਿਆ ਕਿਰਤ ਕਰਨੀ ਕਿਰਤ ਕਰਕੇ ਦਸਵੰਧ ਕੱਢਣਾ ਔਰ ਉਸ ਨੂੰ ਸਮਾਜਕ ਸੁਧਾਰਾਂ ਦੇ ਲਈ ਤੇ ਹੋਰ ਕੰਮਾਂ ਲਈ ਆਪਾਂ ਵੱਢ ਸਕਣਾ ਜਿਹੜਾ ਬੰਦਾ ਤਸਾਂ ਨੌਹਾਂ ਦੀ ਕਿਰਤ ਕਮਾਈ ਕਰਦਾ ਤੇ ਸਵੇਰੇ ਉੱਠ ਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦਾ ਅਤੇ ਰਾਤ ਨੂੰ ਸੌਣ ਲੱਗਾ ਮਹਾਰਾਜ ਦਾ ਸ਼ੁਕਰਾਨਾ ਕਰਦਾ ਉਹ ਬੰਦਾ ਦੁਨੀਆਂ ਦੇ ਵਿੱਚ ਕਦੇ ਵੀ ਫੇਲ ਨਹੀਂ ਹੋ ਸਕਦਾ ਭੁੱਖਾ ਨਹੀਂ ਮਰ ਸਕਦਾ ਜਿਹੜਾ ਸੱਚੀ ਗੁਰੂ ਗ੍ਰੰਥ ਸਾਹਿਬ ਦੀ ਓਟ ਦੇ ਉਹਦਾ ਸਹਾਰਾ ਲੈ ਕੇ ਚੱਲਦਾ ਸੋ ਆਪਾਂ ਨੂੰ ਕਿਰਤ ਕਮਾਈ ਨਹੀਂ ਛੱਡਣੀ ਚਾਹੀਦੀ ਕਿਰਤ ਕਰਕੇ ਆਪਣੇ ਆਪ ਨੂੰ ਸਮਾਜ ਵਿੱਚ ਥਾਂ ਬਣਾਉਣੀ ਚਾਹੀਦੀ ਆ ਇਹ ਪਰਿਵਾਰ ਬੜਾ ਕਿਰਤੀ ਪਰਿਵਾਰ ਆ ਮੇਰਾ ਆਪਣਾ ਪਰਿਵਾਰ ਆ ਮੇਰੇ ਆਪਣੇ ਅੱਜ ਵੀ ਜਿਹਦੀ ਸ਼ਾਦੀ ਆ ਜਿਹਦੇ ਵਿੱਚ ਸਾਰੇ ਰਿਸ਼ਤੇਦਾਰ ਮਿੱਤਰ ਦੋਸਤ ਭਾਈਚਾਰਾ ਸ਼ਾਮਲ ਆਏ ਉਹਨਾਂ ਦਾ ਇੱਕ ਇੱਕ ਪੈਰ ਸਾਡੇ ਸਿਰ ਮੱਥੇ ਸੋ ਅੱਜ ਆਪਾਂ ਪੈਸੇ ਦੀ ਦੌੜ ਦੇ ਵਿੱਚ ਲੱਗੇ ਹੋਏ ਹਾਂ ਰੀਸ ਕਰ ਰਹੇ ਹਾਂ ਵੀ ਕੋਈ ਬੰਦਾ ਕਿੱਦਾਂ ਅਮੀਰ ਹੁੰਦਾ ਆਪਾਂ ਕਈ ਗਲਤ ਤਰੀਕੇ ਵਰਤ ਕੇ ਲੋਕਾਂ ਨੂੰ ਪਛਾੜ ਕੇ ਗਰੀਬਾਂ ਦਾ ਮਜ਼ਦੂਰਾਂ ਦਾ ਔਰ ਕਿਸੇ ਹੋਰ ਦਾ ਹੱਕ ਮਾਰ ਕੇ ਉਹਨਾਂ ਦੇ ਬਰੋਬਰ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਇਹ ਸਮਾਜ ਲਈ ਬੜਾ ਔਖੀ ਘੜੀ ਆ ਜੋ ਅੱਜ ਚੱਲ ਰਿਹਾ ਅੱਜ ਜਿਹੜੀਆਂ ਹਾਕਮ ਸਰਕਾਰਾਂ ਗੁਰੂ ਨਾਨਕ ਵੇਲੇ ਤੋਂ ਵੀ ਚੱਲੀਆਂ ਗੁਰੂ ਨਾਨਕ ਨੇ ਵੀ ਬਾਬਰ ਨੂੰ ਜਾਬਰ ਕਿਹਾ ਅੱਜ ਵੀ ਇਸ ਸਾਲ ਆਪਣੇ ਭਾਰਤ ਦੀ ਹਕੂਮਤ ਆਪਣੇ ਮਜ਼ਦੂਰਾਂ ਦਾ ਕਿਸਾਨਾਂ ਦਾ ਔਰ ਆਪਣੀ ਆਉਣ ਵਾਲੀ ਪੀੜ੍ਹੀ ਦਾ ਰੁਜ਼ਗਾਰ ਮਾਰ ਰਹੀ ਆ ਇਸ ਕਰਕੇ ਆਪਣਾ ਸਾਰੇ ਮਜ਼ਦੂਰ ਕਿਸਾਨ ਵੀਰ ਛੋਟੇ ਕਿਸਾਨ ਦਾ ਦੁਕਾਨ ਜਿਹੜੇ ਸਾਰੇ ਆ ਰਲ ਮਿਲ ਕੇ ਏਕੇ ਦਾ ਸਬੂਤ ਦੇਈਏ ਔਰ ਇਹ ਜਲਵਾ ਜਿਹੜੀ ਜਲਵਾਣੀ ਸਰਕਾਰ ਆ ਉਹਦਾ ਹਕਾਰ ਬਣੀਏ ਸੋ ਅਸੀਂ ਪੰਜ ਚਾਰ ਵਾਰੀ ਇਸ਼ਟਾਂ ਚ ਮਹੀਨਾ ਉੱਥੇ ਜਾਏ ਆ ਜਿੱਦਾਂ ਬੀਬੀਆਂ ਬਜ਼ੁਰਗ ਚੜ੍ਹਦੀ ਕਲਾ ਵਜ ਹੈ ਉੱਥੇ ਆਉਣ ਨੂੰ ਜੀ ਨਹੀਂ ਕਰਦਾ ਔਰ ਉਹਨਾਂ ਵੱਲ ਦੇਖ ਕੇ ਜੋਸ਼ ਭਰਦਾ ਅੱਜ ਤੱਕ ਕਿੜਕਿੜੀਆਂ ਰੈਲੀਆਂ ਹੋ ਰਹੀਆਂ ਜਿਹੜੀਆਂ ਵੱਖ ਵੱਖ ਰਾਜਨੀਤਿਕ ਪਾਰਟੀਆਂ ਉਹਨਾਂ ਨੇ ਕੋਈ ਵੀ ਉਸ ਸੰਘਰਸ਼ ਦੇ ਵਿੱਚ ਕਿਸੇ ਨੇ ਵੀ ਯੋਗਦਾਨ ਨਹੀਂ ਪਾਇਆ ਜੇ ਉਹ ਯੋਗਦਾਨ ਪਾਇਆ ਸਾਡੇ NRA ਵੀਰਾਂ ਨੇ ਜਾਂ ਆਪਾਂ ਰਲ ਮਿਲ ਕੇ ਪਾਇਆ ਸੋ ਮੇਰੀ ਬੇਨਤੀ ਆ ਆਪਣੀਆਂ ਨਸਲਾਂ ਲਈ ਆਪਣੀ ਰੋਟੀ ਰੋਚੀ ਲਈ ਆਪਣੀ ਇੱਜ਼ਤ ਬਹਾਲ ਰੱਖਣ ਲਈ ਆਪਣੀ ਪੱਗ ਦੀ ਸਰਦਾਰੀ ਕਾਇਮ ਕਰਨ ਲਈ ਆਪਾਂ ਨੂੰ ਹਰ ਤਰ੍ਹਾਂ ਉੱਥੇ ਹਾਜ਼ਰੀ ਲਾਉਣੀ ਚਾਹੀਦੀ ਆ ਕੋਈ ਤਨ ਨਾਲ ਲਵਾ ਸਕਦਾ ਕੋਈ ਮਨ ਨਾਲ ਲਵਾ ਸਕਦਾ ਕੋਈ ਪੈਸੇ ਨਾਲ ਲਵਾ ਸਕਦਾ ਇਹ ਮੇਰੀ ਬੇਨਤੀ ਆ ਦੂਸਰੀ ਗੱਲ ਜਿਹੜੀ ਆ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਆਪਣੀਆਂ ਵੰਡੀਆਂ ਪਾ ਕੇ ਜਿਨ੍ਹਾਂ ਨੇ ਦਿੱਲੀ ਸਾਨੂੰ ਬਿਠਾਇਆ ਉਹਨਾਂ ਦੇ ਵਿੱਚ ਕੋਈ ਵੀ ਰਾਜਨੀਤਿਕ ਪਾਰਟੀ ਨੂੰ ਮਾਫ਼ ਨਹੀਂ ਕੀਤਾ ਜਾ ਸਕਦਾ ਇਹ ਸਨ
1907 ਤੋਂ ਇਹ ਆਪਣੇ ਲਈ ਖਰੜੇ ਤਿਆਰ ਹੋ ਰਹੇ ਆ, ਪਰ ਕਿਸੇ ਦੀ ਹਿੰਮਤ ਨਹੀਂ ਸੀ। ਜ਼ਿਮੀਦਾਰ ਦੇ ਰੋਹ ਅੱਗੇ ਖੜਨ ਦੀ ਜੋ ਅੱਜ ਆਪਾਂ ਏਕਤਾ ਦਿਖਾਇਆ, ਆਪਣਾ ਦੁਨੀਆ ਦੇ ਵਿੱਚ ਜਿਹੜੀ ਆਪਣੀ ਸਰਦਾਰੀ ਨੂੰ ਢਾਹ ਲੱਗੀ ਸੀ, ਆਪਣੇ ਇਸ ਸੰਘਰਸ਼ ਦੇ ਵਿੱਚੋਂ ਉਹ ਜਿਹੜੀ ਢਾਹ ਆ ਉਹ ਬਹਾਲ ਹੋਈ, ਆਪਣੀ ਇੱਜ਼ਤ ਬਹਾਲ ਹੋਈ ਆ। ਜੱਟਾਂ ਦਾ ਉੱਥੇ ਸੰਘਰਸ਼ ਚੱਲਿਆ, ਉੱਥੇ ਬਹੁਤ ਭੈਣਾਂ ਬੀਬੀਆਂ ਦੀ ਇੱਜ਼ਤ ਲੁੱਟੀ ਗਈ ਔਰ ਬੜੀਆਂ ਚੋਰੀਆਂ ਹੋਈਆਂ। ਪਰ ਉੱਥੇ ਅਸੀਂ ਕੱਲ ਮੌਜੂਦ ਸੀ, ਅਸੀਂ ਬੀਬੀਆਂ ਭੈਣਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਦੀਆਂ ਮਿਹਨਤਾਂ ਕਰਕੇ ਵੀ ਸਾਡੇ ਲਈ ਇੱਕ ਦਿਨ ਕੱਢ ਲਓ, ਅਸੀਂ 4 ਮਹੀਨੇ ਤੋਂ ਭੁੱਖੇ ਬੈਠੇ ਆ, ਭੁੱਖੇ ਤੁਸੀਂ ਵੀ ਮਰਨਾ। ਔਰ ਬੜੇ ਪਿਆਰ ਦੇ ਨਾਲ ਸਾਰੀਆਂ ਨੇ ਉੱਥੇ ਸਾਥ ਦਿੱਤਾ। ਔਰ ਸਭ ਤੋਂ ਵੱਡੀ ਇਹ ਬਲੱਖਣ ਆਪਣੀ ਸਿੱਖੀ ਦੀ ਉੱਥੇ ਗਈ ਆ ਕਿ ਸਿੱਖ ਹਰ ਧੀ ਭੈਣ ਦੀ ਇੱਜ਼ਤ ਦੇ ਰਾਖੇ ਆ। ਔਰ ਜਿੰਨੇ ਵੀ ਉੱਥੇ ਦੇ ਆਲੇ ਦੁਆਲੇ ਦੇ ਲੋਕ ਆ, ਉਹਨਾਂ ਨੇ ਆਪਣੇ ਗੁਸਲਖਾਨੇ, ਬਾਥਰੂਮ, ਕਈਆਂ ਬੀਬੀਆਂ ਨੇ ਇੱਥੋਂ ਤੱਕ ਰੋਟੀਆਂ ਲੈ ਜਾਂਦੀਆਂ ਤੇ ਉਹ ਕਹਿ ਦਿੰਦੀਆਂ ਕੱਪੜੇ ਰੱਖ ਲਓ, ਕੱਲ ਨੂੰ ਇੱਥੋਂ ਪ੍ਰੈਸ ਆਏ ਕੱਪੜੇ ਆਉਣਗੇ। ਸੋ ਮੈਂ ਕਿਸਾਨ ਵੀਰਾਂ ਨੂੰ ਇਹ ਇੱਕ ਬੇਨਤੀ ਕਰਦਾ, ਉੱਥੇ ਕੋਈ ਵੀ ਤੰਗੀ ਨਹੀਂ, ਉੱਥੇ ਆਪਣੀਆਂ ਟੈਂਪਰੇਰੀਆਂ ਛਿੱਡਾਂ ਬਣਾ ਲਈਆਂ, ਕਈਆਂ ਨੇ ਕਾਲੀਆਂ ਦੀਆਂ ਬਣਾ ਲਈਆਂ, ਕਈਆਂ ਨੇ ਆਪਣੀਆਂ ਟੈਂਪਰੇਰੀਆਂ ਬਣਾ ਲਈਆਂ, ਉੱਤੇ ਜਾਲੀਆਂ ਪਾਈਆਂ ਆ, ਕੋਈ ਮੱਛਰ ਫਿਲਟਰਾਂ ਆਪਣੇ ਜਿਹੜੇ ਆ, ਹੋਰ ਕੋਈ ਵੀ ਸਮਾਨ ਦੀ ਉੱਥੇ ਘਾਟ ਨਹੀਂ ਹੈ। ਸਰ ਆਪਾਂ ਨੂੰ ਹਾਜ਼ਰੀ ਦੇਣ ਦੀ ਲੋੜ ਆ। ਇਹ ਮੈਂ ਕਿਉਂਕਿ ਮੇਰਾ ਆਪਣਾ ਪਰਿਵਾਰ ਆ ਔਰ ਜ਼ਿਮੀਦਾਰਾਂ ਦਾ ਇਕੱਠ ਆ ਜ਼ਿਆਦਾ, ਇਸ ਕਰਕੇ ਮੇਰੀਆਂ ਇਹ ਜਿਹੜੀ ਸੀ ਮੈਂ ਬੇਨਤੀ ਕਰਨਾ ਚਾਹੁੰਦਾ ਸੀ। ਦੂਜੀ ਗੱਲ ਆ, ਮੈਂ ਆਪਣੇ ਨਗਰ ਦੇ ਕਿਸਾਨ ਵੀਰਾਂ ਨੂੰ, ਅਸੀਂ ਇੱਕ ਗੁਰਦੁਆਰਾ ਸਾਹਿਬ 40-50 ਬੰਦਿਆਂ ਦਾ ਇਕੱਠ ਕੀਤਾ ਸੀ, ਕਿਉਂਕਿ ਆਪਣੇ ਜੇ ਬਾਈਆਂ ਦੇ ਜਿਹੜੇ 15-20 ਦਿਨ ਦਾ ਮਹੀਨਾ ਉਹ ਥੋੜ੍ਹਾ ਜਿਹਾ ਔਖਾ ਹੋਣਾ, ਕਿਉਂਕਿ ਆਪਾਂ ਆਪਣੀ ਫਸਲ ਵੀ ਸਾਂਭਣੀ ਆ। ਸੋ ਅਸੀਂ ਇੱਕ ਪਲੈਨ ਬਣਾਈ ਸੀ ਕਿ ਹਰ ਜ਼ਿਮੀਦਾਰ ਆਪਣੇ ਆੜ੍ਹਤੀ ਕੋ ਇੱਕ ਇੱਕ ਬੋਰੀ ਇਸ ਸੰਘਰਸ਼ ਦੇ ਫੰਡ ਲਈ ਆਪਣੇ ਆਪ ਉਹਨਾਂ ਕੋਲ ਛੱਡੀ ਜਾਵੇ। ਔਰ ਜਿਹੜੇ ਮਜ਼ਦੂਰ ਆਪਾਂ ਉਹ ਆਪਣਾ ਨਾਂ ਲਿਖਾਉਣਗੇ, ਜਿਹੜੇ ਉਹਦੇ ਮਹੀਨਾ ਲਾਉਣਗੇ, ਉਹਨਾਂ ਨੂੰ 10 ਲਈ ਜਾਂ 15 ਦਿਨਾਂ ਬਾਅਦ ਜਾਂ 5 ਦਿਨਾਂ ਬਾਅਦ ਇੱਕ ਬੋਰੀ ਦਾਣਿਆਂ ਦੀ ਦੇ ਦਿਆਂਗੇ। ਜਿਹੜਾ ਕੋਈ ਵਾਧੂ ਮਾਲ ਬਚੂਗਾ ਸੰਘਰਸ਼ ਦੇ ਵਿੱਚ ਪੈ ਜੂਗਾ। ਇਹ ਮੇਰੀ ਬੇਨਤੀ ਆ, ਕਿਉਂਕਿ ਹੁਣ ਆਪਾਂ ਨੂੰ ਲੱਗਦਾ ਜਿਵੇਂ ਜੀਓ ਵਾਲਾ ਹੋਇਆ ਨਾ, ਪਹਿਲਾਂ ਮੁਫ਼ਤ ਕੀਤਾ ਤਾਂ ਇਸ ਵੇਲੇ ਸਭ ਤੋਂ ਮਹਿੰਗਾ। ਇਸੇ ਤਰ੍ਹਾਂ ਇਹਨਾਂ ਨੇ ਆਪਣੀ ਜਿਹੜੀ ਮੰਡੀ ਆ ਨਾਲ ਬਰੋਬਰ ਮੰਡੀ ਖੜੀ ਕਰਕੇ, ਜਿਹੜਾ ਆਪਣਾ ਮੰਡੀ ਦੇ ਟੈਕਸ ਪੈਂਦਾ 160 ਰੁਪਏ ਖਰੀਦਦਾਰ ਨੂੰ ਪੈਂਦਾ, ਇਹਨਾਂ ਨੇ ਗਵਰਨਮੈਂਟ ਨੇ 160 ਰੁਪਏ ਛੱਡ ਕੇ ਉਹਨਾਂ ਨੂੰ ਉਹ 60 ਦੇਣੇ, ਆਪਾਂ ਨੂੰ 160 ਦੇਣੇ ਆ। ਔਰ ਆਪਣੇ ਜ਼ਿਮੀਦਾਰਾਂ ਨੇ ਉੱਧਰ ਚਲ ਜਾਣਾ, ਸਰਕਾਰੀ ਮੰਡੀਆਂ ਬੰਦ ਹੋ ਜਾਣੀਆਂ। ਮਗਰੋਂ ਜੇ ਸੁਚੇਤ ਰਹੋ, ਇਹ ਬਹੁਤ ਗਵਰਨਮੈਂਟ ਦੀ ਔਰ ਸਾਰੀਆਂ ਪਾਰਟੀਆਂ ਦੀ ਚਾਲ ਆ ਕਿ ਸਾਡੇ ਕੋਲ ਜਿਹੜਾ ਭਾਰ ਆ ਚੱਕਿਆ ਜਾਵੇ। ਔਰ ਆਉਣ ਵਾਲਾ ਸਮਾਂ ਜਿਹੜਾ ਵੀ ਕੋਈ ਆਪਣਾ ਬੰਦਾ ਜਾਂ ਆਪਣਾ MLA ਵੋਟਾਂ ਮੰਗਣ ਆਵੇ, ਉਹਨੂੰ ਆ ਸਾਰੀਆਂ ਗੱਲਾਂ ਸਮਝਾ ਕੇ ਕਿ ਇਹ ਤੇ ਫੇਰਾ ਦਊਂਗਾ ਫੇਰ ਚੁਣਿਓ, ਕਿਉਂਕਿ ਹਰ ਪਾਰਟੀ ਚ ਚੰਗੇ ਬੰਦੇ ਨਹੀਂ ਹੁੰਦੇ, ਹਰ ਪਾਰਟੀ ਚ ਮਾੜੇ ਬੰਦੇ ਨਹੀਂ ਹੁੰਦੇ। ਇਹ ਆਪਣੀ ਸੋਚ ਆ, ਜੇ ਆਪਾਂ ਸੁਧਰ ਗਏ ਨਾ, ਉਹਨਾਂ ਨੇ ਤਾਂ ਇਹ ਬਣਾਇਆ ਵੀ 4 ਸਾਲ ਇਹਨਾਂ ਨੂੰ ਕੁੱਟੋ, 1 ਸਾਲ ਇਹਨਾਂ ਨੂੰ ਬੀਤੋ ਤੇ ਮੁੜ ਕੇ ਇਹਨਾਂ ਨੂੰ 5 ਸਾਲ ਵਰਤੋ, ਆਪਣੀ ਮਰਜ਼ੀ ਕਰੋ। ਆਪਣੇ ਉਹ ਸੇਵਾਦਾਰ ਆ, ਆਪਣੇ ਕੋਲੇ ਹੱਥ ਵੱਢ ਕੇ ਉਹ
बेनतियां करते हैं, जोड़ जोड़ मेहनत करते हैं। सो इस करके जिहड़ा भी आपां उहदा अपणियां मंगां मना के उहनां नूं सारियां गल्लां मनाओ तां उहनां दे मगर तुरो। कोई सियासी बंदे दे मगर मगर जाण दी लोड़ नहीं। जे आपां कैट कमाई करदे हां, आपां सच्चे सुच्चे बंदे हां, आपां कोई गलत काम नहीं करदे, आपां नूं उहनां दी की लोड़ आ। आपां नगरां दे विच पंचायतां दे विच संतोख रखिए, क्योंकि जिन्ना वधिया पंचायत विच फैसला हो सकदा सदा सोचा उहनां अदालतां जां होर किते नहीं हो सकदा। सो अपनी नवी धारनिया अपनी पंचायत बदली आ 25 साल बाद और पिंड दी नुहार बदल गई। सारी पंचायत नूं असीं इह बधाई दिंदे आ। ग्रां आपां इसे गुरु ग्रंथ साहिब अगे सिर झुकाउणा चाहीदा ਤਾਂ ਕਿ ਤੁਸੀਂ ਇਸ ਦੁੱਖ ਨੂੰ ਸਹਿਣ ਜੋਗੇ ਹੋਈਏ। ਔਰ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਹੋਰ ਆਪਣਾ ਕਿਸੇ ਮੂਹਰੇ ਸਿਰ ਨਹੀਂ ਝੁਕਣਾ ਚਾਹੀਦਾ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਪਣੀ ਦੇਗ ਲੈ ਕੇ ਲੰਗਰ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਪ੍ਰਧਾਨ ਰਮੇਸ਼ ਸਿੰਘ ਜੀ ਸਮਰਾ, ਜਿਨ੍ਹਾਂ ਨੇ ਜੋ ਦਿੱਲੀ ਦੇ ਧਰਨੇ ਵਾਸਤੇ ਵੀ ਸਾਰੀਆਂ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ ਆ। ਸੋ ਆਏ ਹੋਏ ਰਿਸ਼ਤੇਦਾਰ ਸਾਡੇ ਸੰਬੰਧੀਆਂ ਦਾ ਧੰਨਵਾਦ ਕੀਤਾ ਜੀ ਆਇਆਂ ਗਿਆ। ਸੋ ਹੁਣ ਬੇਨਤੀ ਆ ਕਿ ਦੇਗ ਵਰਤਾਈ ਜਾਵੇ। ਦੇਗ ਤੋਂ ਉਪਰੰਤ ਗੁਰੂ ਕੇ ਲੰਗਰ ਪ੍ਰਸ਼ਾਦੇ ਤਿਆਰ ਹੈ। ਸਾਰੀਆਂ ਸੰਗਤਾਂ ਨੇ ਛੱਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
Carry on video, yeah. Thank you.
Did you hear the show?
Thank you.
ਸਾਹਿਬ ਦੇਖੀ ਮੜੇ ਦਾ ਸਤ तेरे
ਯਾਰ ਨਾ ਕਰੋ ਤੇਰਾ ਯਾਰ ਨਾ ਕਰੋ ਲੜਾ ਤੇਰੇ ਜਨ ਚੋਂ ਬਾਹਰ ਨਾ ਕਰੋ Thank you.
I'm going to go to the hospital.
खाना तो दूजा रख दे ਉਹ ਪਰੇ ਰਹਿਣਾ ਵਾ ਤੁਹਾਡੇ ਨਾਲ ਜਾਂ ਕੋਈ
ਦੇਖਿਓ ਜੀ ਰੋਟੀ ਖਾ ਲਓ।